ਦਾ ਸਾਰਿਆਂ ਦੀ ਵੱਡੀ ਗੱਲ ਹੈ ਕਿ ਅਗਰ ਤੁਹਾਨੂੰ ਦਾ ਵੱਡਾ ਨੁਮਾਇੰਦਾ ਜਿਹੜਾ ਨਾ ਤੁਸੀਂ ਉਹ ਵੋਟ ਦੇ ਕੇ ਫਿਰ ਬਾਅਦ ਸਾਹ ਬਣਾਈ ਤੇ ਹੁੰਦਾ ਹੈ ਨਾ ਸਹਿ ਅਗਰ ਠੀਕ ਨਹੀਂ ਹੋਏ ਤਾਂ ਲਾਕੇ ਇੱਕ ਵੀ ਸਮੱਸਿਆ ਆਉਂਦੀ ਹੁੰਦੀਆਂ ਨੇ ਸਾਰਿਆਂ ਦੀ ਵੱਡੀ ਗੱਲ ਤੇ ਕਿ ਆਹ ਲੋਕ ਬੜੇ ਬੋਲੇ ਨੇ ਵੋਟ ਤਾਂ ਆਹ ਦੇਣਾ ਤੋਂ ਨਹੀਂ ਤੋਂ ਮੁਝੇ ਵੋਟ ਦਿੱਤੇ ਆ ਮੈਂ ਮੇਰੀ ਕਾਬਲੀ ਥੋੜੀ ਜਿਲ੍ਹਾ ਪਰਸਦ ਬਣਨਾ ਤੋਂ ਵੋਟ ਦਿੱਤੇ ਤਾਂ ਬਣਿਆ ਮੈਂ ਨਾ ਉਹਨੇ ਪੜਿਆ ਮੈਂ ਪੜਾਈ ਜੇ ਮੈਂ ਇੰਜੀਨੀਅਰ ਸਾਂ ਮੇਰੀ ਕਾਬਲੀ ਤੇ ਜੇ ਮੈਂ ਇੰਜੀਨੀਅਰ ਕੀਤੀ ਹੋ ਪਰ ਮੈਂ ਜ਼ਿਲ੍ਹਾ ਪਰਿਸ਼ਦ ਦਾ ਮੈਂਬਰ ਕਾ ਤੋਂ ਸਾਹਮਣੀ ਗਾਹ ਬੈਠੇ ਕਿ ਨਾ ਅੱਜ ਬਾਸ ਹੁੰਦੇ ਤਾਂ ਸਾਥੋਂ ਦੀ ਕਾਬਲੀਅਤ ਹੈ ਜੇ ਤੋਂ ਲੋਕਾਂ ਨੂੰ ਵੋਟ ਦੇ ਤਾ ਬਣਿਆ ਨਾ ਨਹੀਂ ਨਹੀਂ ਬਣਿਆ ਇਹ ਤੋਂ ਅਗਰ ਜੇ ਵੱਡਾ ਕੋਈ ਨੇਤਾ ਬਣਿਆ ਤਾਂ ਤੋਂ ਬਣਿਆ ਤਾਂ ਉਹ ਤੋਂ ਅਗਰ ਡੰਗਾ ਕਰੇ ਜੇ ਰਿਟੇਨਿੰਗ ਵਾਲ ਨਹੀਂ ਲੱਗੇ ਤਾਂ ਬੜਾ ਮੁਸ਼ਕਲ ਆ ਲੋਕਾਂ ਨੂੰ ਫਿਰ ਵੀ ਸਰਕਾਰ ਪਤਾ ਨਹੀਂ ਇਹ ਸੋਚਦੀ ਨਹੀਂ ਕਿ ਸਾਰਿਆਂ ਨੂੰ ਇੱਕੀ ਤਰਾਜੂ ਨਾਲ ਤੋਲੀ ਜਾਂਦੀ ਕਿਉਂਕਿ ਸਰਕਾਰ ਦੇਖਦੀ ਸ਼ਹਿਰੀ ਖੇਤਰ ਗ੍ਰਾਮ ਕੋਈ ਨਹੀਂ ਦਿਖਦਾ ਜੀ ਪਰ ਗ੍ਰਾਮ ਨੂੰ ਦਿਖਣਾ ਕੁਛ ਹੈ ਤੁਸੀਂ ਦਿਖਦੇ ਨਾ ਬੋਲਦੇ ਕਿ ਪੰਚਾਇਤ ਦਾ ਇਲੈਕਸ਼ਨ ਹੁੰਦਾ ਪੰਚਾਇਤ ਦਾ ਵੀ ਇਲੈਕਸ਼ਨ ਪੰਚਾਇਤ ਦਾ ਇਲੈਕਸ਼ਨ ਹੁੰਦਾ ਤਾਂ ਪੰਚਾਇਤ ਦੀ ਚੁਣਦੀ ਸਰਕਾਰ ਕਰੋੜਾਂ ਰੁਪਏ ਖਰਚ ਕਰਦੀ ਪੰਚਾਇਤ ਦਾ ਫਰਜ਼ ਹੁੰਦਾ ਕਿ ਆਪਣੇ ਇਲਾਕੇ ਦੀ ਸਮੱਸਿਆ ਨੇ ਜਿਹੜਾ ਆਇਆ ਤੇ ਉਹ ਦੱਸਣਾ ਅੱਗੇ ਲੈ ਕੇ ਜਾਣਾ ਇਸ ਤਰ੍ਹਾਂ ਹੀ ਤੁਹਾਡਾ ਪੰਚ ਹੋਣਾ ਪੰਚੇ ਤੁਹਾਡੀ ਸਮੱਸਿਆ ਜਿਹੜੀ ਉਹ ਪ੍ਰਧਾਨ ਨੇ ਦੱਸਣੀ ਪ੍ਰਧਾਨ ਨੇ ਤੁਹਾਡੀ ਸਮੱਸਿਆ ਵੀਡੀਓ ਦੱਸਣੀ ਇਸੇ ਵਿੱਚ ਆਹ ਵੀ ਪੰਚਾਇਤ ਦਾ ਇੱਕ ਅੰਗ ਹੈ ਨਾ ਇਹ ਆ ਵੀ ਆਹਦਾ ਥੋੜਾ ਦੀ ਪੋਸਟ ਵੱਡੀ ਹੁੰਦੀ ਜਿਹੜਾ ਪਰਸਨ ਦਾ ਕੰਮ ਹੁੰਦਾ ਤੁਹਾਡੀ ਸਾਰੇ ਇਲਾਕੇ ਦੀਆਂ ਸਮੱਸਿਆ ਜਿਹੜੀਆਂ ਨੇ ਪੰਚਾਇਤ ਦੀਆਂ ਸਮੱਸਿਆ ਵਿੱਚ ਹਨ ਤੇ ਡੀਸੀ ਸਾਹਿਬ ਵੱਲ ਦੱਸਣੀ ਕਿ ਡੀਸੀ ਸਾਹਿਬ ਜਿਹੜੇ ਨੇ ਇਲਾਕੇ ਦੇ ਮਾਲਕ ਹੁੰਦੇ ਇਹਨਾਂ ਨੂੰ ਬੜਾ ਵੀ ਪੈਸਾ ਹੁੰਦਾ ਪਰ ਬਸਤ ਇਹ ਹੈ ਕਿ ਤੁਹਾਨੂੰ ਲੋਕ ਸਾਰੇ ਦੱਸਣ ਕਿ ਪ੍ਰਧਾਨਾਂ ਦੇ ਇਲਾਕੇ ਦਾ ਠੀਕ ਹੋਵੇ ਤਾਂ ਤੁਹਾਨੂੰ ਕੋਈ ਐਮਐਲਏ ਵਾਲੇ ਜਾਣੇ ਦੀ ਜ਼ਰੂਰਤ ਨਹੀਂ ਹੈ ਅਗਰ ਪ੍ਰਧਾਨ ਤੁਹਾਡਾ ਠੀਕ ਹੈ ਪ੍ਰਧਾਨ ਇਲਾਕੇ ਦੀ ਸਮੱਸਿਆ ਨੂੰ ਪ੍ਰੋਪਰ ਸਹੀ ਤਰੀਕੇ ਨਾਲ ਦੱਸਦਾ ਕਿਹਨਾਂ ਸਾਰੀ ਸਮੱਸਿਆ ਆਹ ਵਾਲਾ ਪੁੱਛ ਗਿਆ ਤਾਂ ਤੁਹਾਨੂੰ ਤੁਸੀਂ ਐਮਐਲਏ ਵਾਲੇ ਜਾਣੇ ਦੀ ਜ਼ਰੂਰਤ ਨਹੀਂ ਹੈ ਡੀਸੀ ਸਾਹਿਬ ਵੀ ਬੜਾ ਵਾਰੀ ਪੈਸਾ ਦਿੰਦੇ ਕਹਿੰਦੇ ਆਹ ਹੀ ਸਰਕਾਰ ਇਤਨਾ ਪੈਸਾ ਆ ਜਾਂਦਾ ਕਿ ਇਲਾਕੇ ਦੀਆਂ ਸਾਰੀਆਂ ਸਮੱਸਿਆ ਹੱਲ ਹੋ ਜਾਣ ਕਿਉਂਕਿ ਸਰਕਾਰ ਉਹਨਾਂ ਦਾ ਪੈਸਾ ਬਣਦੀ ਨਹੀਂ ਜਿਹਨਾਂ ਰਸਤੇ 'ਤੇ ਪੈਸਾ ਦੇਣਾ ਹੈ ਇਹਨਾਂ ਕਈਆਂ ਦੀ ਬਰਾਤ ਕਰਨ ਦੀ ਸੀ ਪੈਸਾ ਦੇਣਾ ਹੈ ਜਾਂ ਕੋਈ ਜੰਜ ਕਰਨ ਦੀ ਸੀ ਪੈਸਾ ਦੇਣਾ ਹੈ ਦੂਆ ਅਬੇਲਾ ਮੰਡਲ ਉਸੀ ਪੈਸਾ ਦੇਣਾ ਹੈ ਸਕੂਲੇ ਦੀ ਸਮੱਸਿਆ ਹੋਵੇ ਪਾਣੀ ਦੀ ਸਮੱਸਿਆ ਹੈ ਛੋਟੀਆਂ ਸੜਕਾਂ ਐਂਬੂਲੈਂਸ ਰੋਡ ਹਨ ਤਾਂ ਇਹ ਸਾਰਾ ਪੈਸਾ ਜਿਹੜਾ ਅਸੀਂ ਆਹ ਪ੍ਰੋਵਾਈਡ ਕਰਵਾ ਸਕਦੇ ਹਾਂ ਆਹ ਮੁਹੱਈਆ ਕਰਾ ਜਾਣਾ ਤੁਹਾਨੂੰ ਪਰ ਅਸੀਂ ਪ੍ਰਧਾਨ ਕਰਦੇ ਨਹੀਂ ਕਿਉਂਕਿ ਪ੍ਰਧਾਨ ਜ਼ਿਆਦਾਤਰ ਐਸਾ ਹੈ ਕਿ ਸੈਕਟਰੀਆਂ ਦੇ ਡਰਦੇ ਹੁੰਦੇ ਹਨ ਲੋਕ ਨਾ ਜਲਦੀ ਵੱਡਾ ਨੇਤਾ ਬਣ ਜਾਂਦਾ ਜਾਂ ਵੱਡਾ ਕੋਈ ਮੰਤਰੀ ਬਣ ਜਾਣਾ ਤਾਂ ਇਸ ਤੇ ਹੱਟਣ ਵਾਲਾ ਹੀ ਪਾਉਣਾ ਫਿਰ ਮਿਲਣੇ ਤਾਂ ਟਾਈਮ ਲੈਣਾ ਪਾਉਣਾ ਠੀਕ ਹੈ ਪੰਜ ਸਾਲ ਜਲਦੀ ਪੰਜ ਸਾਲ ਹੋਣੇ ਤਾਂ ਘਰੇ ਘਰੇ ਆਉਣਾ ਪੈਰ ਬੰਦਨੇ ਨੇ ਲੇਕਿਨ ਜੋ ਵੋਟ ਦੇ ਆ ਕਹਿੰਦਾ ਮੈਂ ਸੇਵਾ ਕਰਨੀ ਹੈ ਪਰ ਬਾਅਦ ਚ ਉਲਟਾ ਹੋ ਜਾਂਦਾ ਜਦਕਿ ਉਲਟਾ ਨਹੀਂ ਹੋਣਾ ਚਾਹੀਦਾ ਮੈਂ ਬਣਿਆ ਮੁੰਜੋ ਤੋਂ ਜਲਦੀ ਮਰਜ਼ੀ ਆ ਸਕਦੇ ਮੁੰਜੋ ਤੋਂ ਜਲਦੀ ਫੋਨ ਕਰ ਸਕਦੇ ਮੇਰਾ ਨੰਬਰ 24 ਘੰਟੇ ਖੁੱਲ੍ਹਾ ਰਹਿੰਦਾ ਮੈਂ ਕਦੀ ਵੀ ਰਾਤੀ 1 ਵਜੇ ਫੋਨ ਕੀਤੇ ਪੁੱਛ ਲਿਆ ਚੌਧਰੀ ਸਾਹਿਬ ਤਾਂ ਕਦੀ ਵੀ ਕਰੀਂਦੇ ਨਹੀਂ ਫੋਨ ਇਹਨੇ ਜਦ ਕਿਸੇ ਦੀ ਹੁੰਦੀ ਤਾਂ ਕਰੀਂਦੇ 1 ਵਜੇ ਦੀ ਮੈਂ ਰਾਤੀ ਨਹੀਂ ਚੁੱਕਦਾ ਤਾਂ ਪਿਆਗਾ ਜੂ ਫੋਨ ਕਰਨਾ ਕਾਲ ਬੈਕ ਕਰੀਕੇ ਮੈਨੂੰ ਦੱਸਾ ਜੋ ਸਾਹਿਬ ਕੋਈ ਸਮੱਸਿਆ ਤਾਂ ਨਹੀਂ ਹੈ ਸਰ ਮੇਰਾ ਫਰਜ਼ ਹੈ ਹੈ ਨਾ ਮੇਰਾ ਫਰਜ਼ ਇਸ ਕਰਕੇ ਹੈ ਕਿ ਤੁਹਾਨੂੰ ਲੋਕਾਂ ਨੂੰ ਜੇ ਚੁਣਿਆ ਕਹਿੰਦਾ ਮੈਂ ਆਪੂੰ ਇਸ ਚੀਜ਼ ਨੂੰ ਐਕਸੈਪਟ ਕੀਤਾ ਕਿ ਮੈਂ ਲੋਕਾਂ ਦੀ ਸੇਵਾ ਕਰਨੀ ਹੈ ਤਾਂ ਆਇਆ ਮੈਂ ਕੋਈ ਪੈਸੇ ਖਾਣੇ ਤੇ ਜਿਹਨੇ ਆ ਪੈਸੇ ਖਾਣੇ ਕਹਿੰਦਾ ਪੈਸੇ ਕਮਾਣੇ ਨੇ ਤਾਂ ਆਪਣੀ ਨੌਕਰੀ ਕਰਾਂ ਉਹ ਤੋਂ ਮਿਲਦੇ ਨਾ ਪੈਸੇ ਜਿਸ ਨੇ ਇਲੈਕਸ਼ਨ ਲੜਿਆ ਤਾਂ ਇਹ ਬੋਲਿਆ ਨਾ ਕਿ ਮੈਂ ਲੋਕ ਸੇਵਾ ਦਈਆਂ ਆ ਲੋਕ ਸੇਵਾ ਦਾ ਜੇਬਾਂ ਦੇ ਖਰਚੀ ਕੀ ਹੁੰਦੀ ਤੁਹਾਂ ਮੰਜੋ ਸਭ ਕੁਝ ਜਿਹੜਾ ਵੀ ਤੁਹਾਡੀ ਸਮੱਸਿਆ ਹੈ ਮੰਜੋ ਦੱਸਣਾ ਹੈ ओम प्रकाश कहना सारे दे बड़ी खुशी की गल है कि आने वाले कल सुखविंदर सुखू नदौने के बड़े छोटे दे परिवार से निकले हो आंसाई बड़े गरीब परिवार निकले हो तिना चीफ मिनिस्टर बनना है कल तिना की लगभग घोषणा हुई है इसे कंपेन कमेटी के चेयरमैन बनी है तिना मुख्यमंत्री बनना है मेरे बड़े क्लोज रिलेशन तिना कन्ने बहुत ज्यादा मतलब करीबी है मैं तिना का जेडी भी इलाके की समस्या होनी है मैं कोई समस्या छड़नी नहीं है तुझे बसरते थोड़ा मुझे ना टाइम टू टाइम दसते रहने ये समस्या होनी है मैं ज्यादा नहीं बोलता भी वोट थोड़ा देना है अपने और लोगों में बोलना रिश्तेदार बोलना जड़िया हानिया नीतियां है ना पार्टी दी सह दसनी है झूठ नहीं बोलना क्योंकि दूसरी पार्टी हमेशा झूठ बोलती फरेबी है ना झूठ बोलना देना चुल्ली लपेटी आना चाहिए नहीं बोलू ये कम नहीं है होना इं नहीं है करना इं करना हाँ पंजे साल बाद कुछ भी बोली नहीं सर ਆਹਾਂ ਦੇ ਲੋਕ ਜਿਹੜੇ ਨੇ ਤਿਨਾਂ ਝੂਠ ਨਹੀਂ ਬੋਲਣਾ ਕਦੀ ਵੀ ਤਿਨਾਂ ਸੱਚਾਈ ਆ ਵਾਰੀ ਚੜ੍ਹਨਾ ਆਊਗਾ ਕੰਮ ਤਾਂ ਠੀਕ ਹੈ ਨਹੀਂ ਹੁੰਦਾ ਤਾਂ ਨਹੀਂ ਕਰਨਾ ਪਰ ਅੱਜ ਦੀ ਡੇਟ 'ਚ ਵੱਡਾ ਵਾਰੀ ਪੈਸਾ ਹੈ ਆਹਾਂ ਲੋਕਾਂ ਦਾ ਹੀ ਹੈ ਹੁਣ ਸਾਰੇ ਦਿੱਲੀ ਆ ਚੰਡੀਗੜ੍ਹ ਜਾਂਦੇ ਆ ਪਾਲਮਪੁਰ ਜਾਂਦੇ ਹੁਣ ਦੇਖਿਆ ਹੋਣਾ ਸੜਕਾਂ 'ਚ ਮਾਰਬਲ ਵਿਛੀ ਹੋ ਠੀਕ ਹੈ ਨਾ ਲਾਈਟਾਂ ਦਿਨੇ ਵੀ ਜੜੀਆਂ ਹਿੰਦੁਸਤਾਨੀ ਹਨ ਆਹਾਂ ਵੀ ਸਾਰੇ ਨੱਕ ਹੱਥ ਮੂੰਹ ਕਰਨ ਲੱਗੇ ਹੋ ਕਿ ਕੋਈ ਆਹਾਂ ਚਾਹੋ ਜੰਗਾਂ ਪਰ ਚੱਲਣੇ ਵਾਲੇ ਥੋੜ੍ਹੇ ਨਾ ਤਾਂ ਆਹਾਂ ਦੀ ਕਿਆ ਆਹਾਂ ਦਾ ਕਿਆ ਕਸੂਰ ਹੈ ਆਹਾਂ ਵੀ ਹਿੰਦੁਸਤਾਨ 'ਚ ਰਹਿੰਦੇ ਨਾ ਆਹਾਂ ਵੀ ਟੈਕਸ ਦਿੰਦੇ ਆਹਾਂ ਉੱਥੋਂ ਮਾਰਬਲ ਲਈ ਵਿਛਾਉਣਾ ਤਾਂ ਕਮ ਸੇ ਕਮ ਸੜਕਾਂ ਤਾਂ ਪੱਕੀਆਂ ਹੋਣਾ ਚਾਹੀਦੀਆਂ ਆਹਾਂ ਦੇ ਗੋਰ ਤਾਂ ਪੱਕੇ ਹੋਣਾ ਚਾਹੀਦੇ ਆਹੇ ਬਿਜਲੀ ਤਾਂ 24 ਘੰਟੇ ਚਾਹੀਦੀ ਆਹੇ ਪਾਣੀ ਤਾਂ 24 ਘੰਟੇ ਆਉਣਾ ਚਾਹੀਦਾ ਕਿਉਂਕਿ ਆਹਾਂ ਦੀ ਕੀ ਕਮੀ ਹੈ ਕਮੀ ਆਹਾਂ 'ਚ ਪਤਾ ਕਿਆ ਹੈ ਆਹਾਂ 'ਚ ਕਮੀ ਕਿ ਆਹਾਂ ਇਤਨੇ ਭੋਲੇ ਹਨ ਕਿ ਆਹਾਂ ਡਰੀ ਜਾਂਦੇ ਆਹਾਂ ਸਾਹ ਬਣਾਈਏ ਨੇ ਠੀਕ ਹੈ ਨਾ ਜਲਦੀ ਸਾਹ ਬਣਾਈਏ ਨੇ ਤਾਂ ਤਿੰਨੀ ਬੋਲਣਾ ਮੈਂ ਸਾਹ ਬਣੀ ਗਿਆ ਤੁਸੀਂ ਸਾਹ ਮਤ ਬਣਾ ਵੀ ਖੁਸ਼ੀਏ ਮਤ ਬਣਾ ਤੁਹਾਂ ਪ੍ਰਧਾਨ ਬਣਿਆ ਸਰ ਤੁਹਾਂ ਬਣਿਆ ਮੰਜੂ ਤੁਹਾਂ ਬਣਿਆ ਤੀਏ ਐਮਐਲਏ ਤੁਹਾਂ ਬਣਿਆ ਮੰਤਰੀ ਤੁਹਾਂ ਬਣਿਆ
तू डरना नहीं है, तू अपना हक मंगना, भाई जाली तू वोटा लेना है, तो यही बोलिया था कि मैं लोक सेवा करनी है, तो लोक सेवा करनी है तो हम ये समस्या है इसी पूरी कर सर फर्ज बनता। तो मैं ज्यादा नहीं बोलना है, तू जो काम दसिया सर मैं करी जाना, जिसका बजट पाई जाना, आने वाला कल जोड़ा है सर तू लोगों का है, क्योंकि पार्टी ने आना है, जितनी भी समस्या ने सह हल करनी है ना, इन्हीं शब्दों ने थोड़ा बहुत बहुत धन्यवाद। जय हिंद जय माता। Yeah.